ਕੀ ਸਰਕਾਰ ਦਾ ਕੰਮ ਇਹ ਹੁੰਦਾ? ਤੁਸੀਂ ਸਰਕਾਰਾਂ ਕਰਦੀਆਂ ਕਿਵੇਂ ਹੁੰਦੀਆਂ ਨੇ, ਬੰਦਿਆਂ ਨੂੰ ਮਾਰਦੀਆਂ ਕਿਵੇਂ ਹੁੰਦੀਆਂ ਨੇ? ਇਹ ਪੰਜਾਬ ਤੇ ਜਿੱਕਣ ਤੁਸੀਂ ਕਿਹਾ ਸੀ ਕਿ ਪੰਜਾਬ ਨਾਲ ਖੜ ਜਾਂਦਾ, ਬਿਲਕੁਲ ਬਾਈ ਪੰਜਾਬ ਨਾਲ ਖੜਾ। ਜੇ ਅਸੀਂ ਆਪ ਹੀ ਬੰਨ ਲਾਉਣੇ ਨੇ, ਜੇ ਅਸੀਂ ਆਪ ਹੀ, ਫਿਰ ਸਰਕਾਰ ਦਾ ਕੰਮ ਕੀ ਆ? ਜੇ ਅਸੀਂ ਆਪ ਹੀ ਆਪਣੇ ਭਰਾਵਾਂ ਨੂੰ ਰਾਸ਼ਨ ਵੰਡਣਾ, ਸਾਰਾ ਕੁਛ ਅਸੀਂ ਆਪ ਹੀ ਕਰਨਾ ਇਕੱਠੇ ਹੋ ਕੇ, ਇਹੀ ਤਾਂ ਬਈ ਚੁੱਭਦਾ।